हाँ जी दोस्त, की हाल है? अज मैं थोड़े लिए घेंट रेसिपी लैके आया, तुम घरें बनाए जवाकों को खिलाओ स्टिकी डेट पुडिंग। तुम्हें की चाहिए वो? देखो पिट्टड डेट्स लैके आनी ने, पिट्टड जिद हिड़ कड़ी होंगी, हिड़ कड़ी होंगी है, इसमें कोल वोल वर्थ च मिल जाएगी। अद्धा किलो का एक पैक है, मैं किलो के हिसाब से बना रहा, ये पा लेनी है तुम्हें, ठीक है ना जी। तो दूजी इंग्रीडियंट की चाहिए सूँ? अद्धा किलो ब्राउन शुगर, तो सैल्फ रेजिंग फ्लावर, आ देखो 800 ग्राम सैल्फ रेजिंग फ्लावर हो गया, 200 ग्राम अनसॉल्टड बटर हो गया, 200 ग्राम अड ये सॉस बनानी है, तो थोनों क्रीम चाहिए है सॉस के लिए, तो बेकिंग सोडा। तो हम आप की करना, आ कैंट चीज़ है वनीला एक्सट्रैक्ट, ये जरूर लियाओ। हूँ आप 1 लीटर दे करीब गर्म पानी पाना वा, ता कि हाँ एक चीज़ होर भुल गया, 8 अंडे। अंडे नूं तुसीं की करना, तुहानूं मैं दसदा, तोड़ के अंडे नूं इहदे विच 8 अंडे पा लेने, फिर इहनूं तुसीं विस्क कर देना, विस्क 5 6 7 8, ये शैल बढ़ जाता ना बेचारे, इनू हूँ तुम की करना वा, विस्क कर देना ताकि चंगी तरह घुल सके। मेरा विस्क टुट गया, ठीक है जी। हूँ अपने सारे इनग्रीडियंट्स तैयार ने, मैं एक बार फिर रिपीट कर देना अगर कोई भुल गया हो। 1 किलो खजूर हिड़क कड़ी हुई, 800 ग्राम सेल्फ रेजिंग फ्लावर, 8 अंडे, अद्धा किलो ब्राउन शुगर, 200 ग्राम बटर, क्रीम, स्पून बेकिंग सोडे का, वनीला एक्सट्रैक्ट। आओ हूँ आप दसी सब तो पहला प्रोसैस की, सब तो पहला तुम्हें की करना, इधर आ जाओ। ये बेकिंग सोडा की करता जी? बेकिंग सोडा नरम कर देता, सॉफ्ट सॉफ्ट। मैं मोस्टली ज़्यादा नहीं पाता है, बस 1 1/2 टीस्पून पा लेना, टीस्पून डेढ़। मैं गर्म पानी पहले किया होगा लीटर, 1 लीटर गर्म पानी पा देना, ये दे कवर हो गया जी। हूँ इनू अपने जो उबलन लग गया हीट तो पास से कर लेना। हाँ जी लो जी, हूँ ये उबल गई चंगी तरह, नरम हो गई। हूँ अपने इनू की करना, इनू ब्लेंड करना वा। आ यंत्र थोड़े कुछ होगा घरे, जो नहीं होया तो तुम इनू मैश भी कर सकते हो, जिन्ना साग नहीं घोटते होंगे अपना, पर आप हाँ जी बस ये बढ़िया ब्लेंड हो गया। हूँ आपने की करना जी, इधर देखो आटा बटर कढ़िया सी आपने 200 ग्राम, विदाउट गर्म करे पाना गर्म तो है डेट्स, वो जो बता रहे ये विच गर्म हो जाना, ठीक है जी। हाँ जी पता 200, आ 200 भी आपने ऐड करना, टोटल हो गया 400 ग्राम, ठीक है जी। इन भी आप छिड़ दें बिच, आ लो जी हो गया 400 ग्राम बटर, अनसॉल्टड बटर। तो इन हूँ वेट करो 2 3 मिनट, इन्हें हो जाना मेल्ट ये अपने आप, ठीक है जी, क्योंकि आह गर्मी है तुसी पकड़ो। बटर का पाया जाता है टेस्ट ली या सॉफ्ट टेक्सचर अच्छा आता ना जी, इतना टेक्सचर भी अच्छा आता, थोड़ा जहा बटरी फ्लेवर जहा भी आ जाता,
ਤੇ ਜਿਹੜੀ ਸਟਿਕੀ ਡੇਟ ਵਿਸਕ ਲੈ ਸਕਦੇ ਹੋ ਆਂਡੇ ਨੂੰ ਕਰਨ ਦੇ ਲਈ ਜੇ ਮੋਸਟਲੀ ਚਲੋ ਮੈਂ ਇਹਦਾ ਨਹੀਂ ਕਰ ਲੈਂਦਾ। ਆ ਲਓ ਜੀ ਆਂਡੇ ਪਾਤੇ, ਹੁਣ ਜੀ ਮੈਂ ਆਂਡੇ ਇੱਕ ਨਹੀਂ ਛੱਡ ਦੂੰਗਾ, ਇਹਦੀ ਭੁਰਜੀ ਜੀ ਬਣ ਜਾਣੀ ਆ। ਸੋ ਬੈਟਰ ਕਿ ਆਂਡੇ ਨੂੰ ਤੁਸੀਂ ਕੁਇਕਲੀ ਕੁਇਕਲੀ ਮਿਕਸ ਕਰ ਦੇਣਾ ਤਾਂ ਕਿ ਇਹਦੀ ਭੁਰਜੀ ਨਾ ਬਣ ਸਕੇ। ਆ ਸ਼ੈਲ ਵਿੱਚ ਆ ਗਿਆ, ਚਲੋ ਕੋਈ ਨਾ ਕਰੀ ਜਾਓ ਤੁਸੀਂ। ਠੀਕ ਆ, ਤਾਂ ਕਿ ਆਂਡਿਆਂ ਦੀ ਭੁਰਜੀ ਨਾ ਬਣ ਸਕੇ। ਜਦੋਂ ਭੁਰਜੀ ਬਣ ਗਈ ਫਿਰ ਤਾਂ ਹੋਰ ਹੀ ਕੁਛ ਹੋ ਜਾਊਗਾ। ਠੀਕ ਆ, ਠੀਕ ਆ ਜੀ। ਆ ਦੇਖੋ ਆਲਮੋਸਟ ਹੁਣ ਵਧੀਆ ਤਰ੍ਹਾਂ ਮਿਕਸ ਹੋ ਗਿਆ ਕੰਮ, ਥੋੜ੍ਹਾ ਜਿਹਾ ਬਟਰ ਵੀ ਰਹਿ ਗਿਆ। ਹੋ ਗਿਆ ਜੁਗਾੜ ਸੈੱਟ, ਓਕੇ ਕਰ ਦੇਣਾ। ਤੁਸੀਂ ਲੈ ਲਓ ਵੱਡਾ ਪੈਨ ਜੇ ਲੈਣਾ। ਨਹੀਂ ਨਹੀਂ ਕੋਈ ਗੱਲ ਨਹੀਂ ਸਰ, ਜੁਗਾੜ ਆਪ ਸੁੱਖ ਰੱਖੇ। ਅਤੇ ਇਹਦੇ ਵਿੱਚ ਪਾ ਦਿਓ ਆਪਾਂ ਅੱਧਾ ਕਿਲੋ ਬਰਾਊਨ ਸ਼ੂਗਰ। ਬਰਾਊਨ ਸ਼ੂਗਰ ਪਾਤੀ, ਇਹਨੂੰ ਹੁਣ ਸੇਮ ਮਿਕਸ ਕਰ ਲਓ। ਅਤੇ ਜਦੋਂ ਤੁਸੀਂ ਆਟਾ ਮਿਕਸ ਕਰਨਾ ਥੋੜ੍ਹਾ ਧਿਆਨ ਰੱਖਣਾ, ਫੋਲਡ ਕਰਨਾ, ਫੋਲਡ ਫੋਲਡ ਕਰਨਾ, ਰਗੜਾ ਨਹੀਂ ਫੇਰਨਾ ਤਾਂ ਕਿ ਸਖਤ ਨਾ ਹੋ ਸਕੇ। ਆਪਾਂ ਇਹਨੂੰ ਸੌਫਟ ਰੱਖਣੀ ਹੈ ਚੀਜ਼, ਇਹ ਚੱਲਦੀ ਹੈ ਜਿਹੜੀ ਸਟਿਕੀ ਡੇਟ ਆ ਨਾ, ਸੌਫਟ ਰੱਖਣੀ ਆ। ਜਦੋਂ ਆਪਾਂ ਜ਼ਿਆਦਾ ਹਾਰਡਲੀ ਮਿਕਸ ਕਰਾਂਗੇ ਨਾ ਆਟਾ, ਇਹ ਫਿਰ ਇਹਦਾ ਜਿਹੜਾ ਉਹ ਆਊਗਾ ਟੈਕਸਚਰ ਬਾਹਰ, ਉਹ ਸਖਤ ਆਊਗਾ। ਇਸ ਕਰਕੇ ਤੁਸੀਂ ਆਰਾਮ ਨਾਲ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਕਰਕੇ ਆਟਾ ਪਾਉਣਾ ਵਾ, ਪਾ ਕੇ ਇਹਦਾ ਜਿਹੜਾ ਟੈਕਸਚਰ ਆ। ਸਾਨੀਆ ਕਿੰਨਾ ਕੁ ਗਰਮ ਸੀ ਜਦ ਤੁਸੀਂ ਉਹ ਸ਼ੈਲ ਕੱਢੀ ਆ ਬਾਹਰ, ਜ਼ਿਆਦਾ ਮੱਚ ਰਿਹਾ ਸੀ? ਨਹੀਂ ਨਹੀਂ ਠੀਕ ਸੀਗਾ। ਅਤੇ ਹੁਣ ਆਪਾਂ ਇਹਨੂੰ ਅਤੇ ਕਰਨ ਦੇ ਲਈ ਮੋਸਟਲੀ ਮੇਰੇ ਕੋਲ ਜੁਗਾੜ ਜਿਹਾ ਹੈ ਨਹੀਂ, ਚਲੋ ਮੈਂ ਆਹੀ ਯੂਜ਼ ਕਰ ਲੈਂਦਾ। ਇਹਨੂੰ ਹੌਲੀ ਹੌਲੀ ਕਰਕੇ ਪਾਉਣਾ ਹੈ ਨਾ, ਤਾਂ ਕਿ ਇਹਨੂੰ ਮੈਂ ਫੋਲਡ ਕਰ ਸਕਾਂ ਇੱਦਾਂ, ਫੋਲਡ ਜਿਹਾ। ਹਾਂ ਫੋਲਡ ਫੋਲਡ ਆਟੇ ਨੂੰ ਇਹਦੇ ਵਿੱਚ, ਕਿਉਂਕਿ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਹਵਾ ਵੀ ਅੰਦਰ ਕਰਨੀ ਹੈ ਨਾ, ਜਿਹੜੀ ਹਵਾ ਥੋੜ੍ਹਾ ਇਹਨੂੰ ਨਰਮ ਬਣਾਊਗੀ, ਸਮਝ ਲੱਗੀ ਨਾ। ਇਹਨੂੰ ਐਂ ਫੋਲਡ ਕਰੀਏ ਨਾ ਹੌਲੀ ਹੌਲੀ। ਧਿਆਨ ਰੱਖਿਓ ਕੋਈ ਗੱਠ ਨਹੀਂ ਰਹਿਣੀ ਚਾਹੀਦੀ, ਜੇ ਗੱਠ ਤੁਹਾਨੂੰ ਵਿੱਚੋਂ ਡਿਹੂਗੀ। ਨਹੀਂ ਨਹੀਂ ਲੋੜ ਨਹੀਂ ਗ੍ਰਾਈਂਡਰ ਦੀ, ਕਿਉਂ ਤੁਸੀਂ ਆਪਦਾ ਨਜ਼ਾਰੇ ਨਾਲ ਕੰਮ ਕਰੋ। ਆ ਦੇਖੋ ਹੋ ਗਿਆ, ਹੌਲੀ ਹੌਲੀ ਕਰਕੇ ਇਹਨੇ ਅਜੇ ਹੋ ਜਾਣਾ ਨਹੀਂ ਯਾਰ। ਬਾਕੀ ਤੁਸੀਂ ਆਰਾਮ ਨਾਲ ਪ੍ਰੈਕਟਿਸ ਨਾ ਕਰੋ, ਜੇ ਇੱਕ ਅੱਧੀ ਵਾਰ ਗਲਤ ਵੀ ਬਣ ਗਿਆ ਕੋਈ ਚੱਕਰ ਨਹੀਂ, ਤੁਸੀਂ ਘਬਰਾਉਣਾ ਨਹੀਂ ਹੈ ਪਹਿਲੀ ਗੱਲ ਤਾਂ। ਠੀਕ ਹੈ ਨਾ, ਇਹਨੂੰ ਫੋਲਡ ਕਰੋ ਅਤੇ ਤੁਸੀਂ ਜਵਾਕਾਂ ਨੂੰ ਖਿਲਾਇਓ, ਖਜੂਰਾਂ ਦਾ ਟੇਸਟ ਕੁੱਕ ਕਰਕੇ ਤੁਸੀਂ ਥੈਂਕ ਯੂ ਜ਼ਰੂਰ ਕਰੋਗੇ ਵੀ ਕਿਆ ਰੈਸਪੀ ਮਤਲਬ ਦੱਸੀ ਹੈ। ਇਹ ਰੈਸਪੀ ਤੁਹਾਨੂੰ ਮਿਲਣੀ ਨਹੀਂ ਨੈੱਟ ਨੁੱਟ ਤੋਂ, ਨਹੀਂ ਮਿਲਣੀ ਤੁਹਾਨੂੰ ਰੈਸਪੀ, ਇਹ ਜਿਹੜੀ ਤੁਹਾਨੂੰ ਮੈਂ ਰੈਸਪੀ ਕਾਰਡ ਕੱਢ ਕੇ ਦੱਸਤੀ ਨਾ ਰੈਸਪੀ ਦੀ, ਇਹ ਤੁਹਾਨੂੰ ਨੈੱਟ ਨੋਟ ਤੋਂ ਨਹੀਂ ਮਿਲਣੀ ਹੈਗੀ। ਸੌਫਟ ਸੌਫਟ ਰੱਖਣਾ, ਇਹਦੀ ਜਦੋਂ ਬਣੂਗੀ ਨਾ ਬਾਹਰ ਆਊਗੀ ਤੁਹਾਨੂੰ ਮੈਂ ਉਹ ਵੀ ਦਿਖਾਊਂਗਾ। ਲਓ ਜੀ ਆਹ ਤਿੰਨ ਕੁ ਵਾਰ ਪਾਤਾ ਮਿਕਸ ਕਰਕੇ, ਸਰ ਗਿਆ ਵੈਸੇ ਬੋਲ 'ਚ, ਬੋਲ 'ਚ ਸਰ ਗਿਆ, ਮੈਨੂੰ ਲੱਗਦਾ ਸੀ ਵੀ ਸਰਦਾ ਨਹੀਂ। ਸੇਮ ਇਹਨੂੰ ਫੋਲਡ ਹੀ ਕਰਨਾ ਤੁਸੀਂ, ਠੀਕ ਆ। ਹੁਣ ਤੁਸੀਂ ਬੇਕਿੰਗ ਪਾਊਡਰ ਦੀ ਸਿਰਫ ਉਦੋਂ ਲੋੜ ਪੈਣੀ ਹੈ ਜਦੋਂ ਆਪਾਂ ਇਹਨੂੰ ਖਜੂਰਾਂ ਨੂੰ ਸੌਫਟ ਕਰਨਾ, ਇਹਦੇ ਵਿੱਚ ਨਹੀਂ, ਕਿਉਂਕਿ ਆਪਾਂ ਨੇ ਜਿਹੜਾ ਆਟਾ ਲਿਆ ਸੈਲਫ ਰੇਜ਼ਿੰਗ ਫਲਾਵਰ ਹੈ, ਇਹਦੇ ਵਿੱਚ ਕ੍ਰੀਮ ਆਫ ਟਾਰਟ ਅਤੇ ਬੇਕਿੰਗ ਪਾਊਡਰ ਆਲਰੇਡੀ ਹੁੰਦੇ ਨੇ ਤਾਂ ਕਿ ਇਸ ਨੂੰ ਫਲਾਵਰ ਦੇ ਸਕਣ। ਬਾਕੀ ਆਂਡਿਆਂ ਆਂਡੇ ਵੀ ਫਲਾਵਰ ਦੇ ਦਿੰਦੇ ਨੇ, ਥੋੜ੍ਹਾ ਫਲੱਫੀ ਜਿਹਾ ਕੰਮ ਹੋ ਜਾਂਦਾ। ਠੀਕ ਹੈ ਨਾ, ਬਥੇਰੇ ਕਮਾਏ ਨੇ ਅਸੀਂ, ਅੱਠ ਬਸ ਇੱਦਾਂ ਫੋਲਡ ਕਰਨਾ। ਤੁਸੀਂ ਫੀਮੇਲ ਹੋ ਨਾ, ਅਸੀਂ ਮੇਲ ਹਾਂ, ਬੰਦਾ ਡੋਮੀਨੇਟ ਕਰਦਾ, ਡੋਮੀਨੇਟ ਐਂ ਵੀ ਕਰ ਲੈਣਾ, ਕਿਉਂਕਿ ਤਾਂ ਕਿ ਜਿਹੜਾ ਸਾਈਡਾਂ 'ਤੇ ਲੱਗਿਆ ਹੋਇਆ ਨਾ ਆਟਾ ਵੇਸਟ ਨਾ ਜਾਵੇ। ਆ ਦੇਖੋ ਕਿੱਦਾਂ ਦਾ ਟੈਕਸਚਰ ਹੋ ਗਿਆ, ਠੀਕ ਹੈ ਨਾ ਜੀ, ਅਤੇ ਨਾਲੇ ਇਹ ਸੌਫਟ ਸੌਫਟ ਜਿਹਾ ਹੋ ਗਿਆ। ਜੇ ਆਪਾਂ ਨੂੰ ਰਗੜਾ ਮਾਰਦੇ ਫਟਾਫਟ ਕਰਦੇ ਇਹਦੇ ਨਾਲ ਕੀ ਹੋਣਾ ਸੀਗਾ, ਇਹਨੇ ਸਖਤ ਜਿਹਾ ਹੋ ਜਾਣਾ ਸੀਗਾ, ਅਤੇ ਜਿਹੜਾ ਇਹਦਾ ਟੈਕਸਚਰ ਸੀਗਾ
वो फिर बाद चो थोड़ा पता लगना सीगा भी जिहड़ा केक बन के आया थोड़ा सख्त बने, फिर तुसी मैनू कहना सी यार गल नहीं बनी, ठीक है ना। आ देखो सख्त क्यों बनना सी भी जब आप मिक्स नहीं करा यार, ज्यादा हवा आप अंदर लेनी होंगी ये, जब आप आटा फोल्ड करते हैं ना आटे दे थोड़ी हवा भी एयर भी अंदर आनी चाहिए है, जिसमें थोड़ा फ्लफी बनता, फोल्डिंग हो रही है ता ही फोल्डिंग हो रही है भी अंदर हवा भी जा रही है। तो हूँ ऑलमोस्ट अपना रेडी है, तो आप मेरा पैन ऑलरेडी किया हो सैट दे विच बिस्मिल्ला करके पा देना, ये ना मैं लगता थोड़ा गया वध, आप इनू दो भागा च पा लेना, ਦੂਜਾ ਵੀ ਰੱਖ ਲਓ ਠੀਕ ਹੈ ਨਾ। ਇਹਨੇ ਹੁਣ ਆਲਮੋਸਟ ਉਹ ਹੋ ਜਾਣਾ ਡੇਢ ਗੁਣਾ, ਠੀਕ ਹੈ ਨਾ। ਮੇਰਾ ਅਵਨ ਪ੍ਰੀ ਹੀਟ ਕੀਤਾ ਹੋਇਆ ਸੀ ਆਲਰੇਡੀ 220 ਫੈਰਨਹਾਈਟ ਤੇ, 220 ਫੈਰਨਹਾਈਟ ਤੇ ਕੀਤਾ ਹੋਇਆ ਸੀ। ਤੇ ਮੈਂ ਕੀ ਕਰਦਾ ਵਾਂ ਇਸਨੂੰ ਫੋਇਲ ਕਰਨਾ, ਟਾਈਟ ਨਹੀਂ ਕਰਨਾ, ਮਤਲਬ ਕਹਿਣ ਦਾ ਮਤਲਬ ਨਾਲ ਨਹੀਂ ਜੋੜਨਾ, ਤਾਂ ਕਿ ਜਦੋਂ ਇਹ ਉਹ ਬਣੇ ਫਲੱਫੀ ਹੋਵੇ ਤਾਂ ਉੱਪਰ ਜਿਹੜਾ ਫੋਇਲ ਬਾਹਲਾ ਇਹਦਾ ਚਿਪੂ ਜਿਹਾ ਨਾ ਬਣ ਜਾਵੇ, ਸਮਝ ਲੱਗੀ ਨਾ ਗੱਲ। ਅਤੇ ਦੂਜੀ ਗੱਲ ਨਾ ਲੋਕ ਕੋਈ ਗੱਲ ਨਹੀਂ ਯੈਸ ਜੀ, ਅਤੇ ਇਹ 'ਚ ਆਪਾਂ ਥੋੜ੍ਹਾ ਜਿਹਾ ਬਟਰ ਲੈਣਾ ਵਾ, ਜੋ ਕਿ ਮੇਰਾ ਆਲਰੇਡੀ ਫਰਿੱਜ ਵਿੱਚ ਰੱਖਿਆ ਹੋਇਆ ਸੀ। ਮੈਂ ਜ਼ਿਆਦਾ ਨਹੀਂ ਬਣਾਉਣਾ, ਥੋੜ੍ਹੀ ਜਿਹੀ ਬਣਾਉਣਾ, 100 ਗ੍ਰਾਮ ਬਟਰ ਲੈ ਲਿਆ, 100 ਗ੍ਰਾਮ ਬਟਰ ਲੈ ਲਿਆ, ਕਿਉਂਕਿ ਸੌਸ ਲੋਕ ਕਈ ਵਾਰ ਲੋਕ ਘੱਟ ਖਾਂਦੇ ਨੇ ਨਾ। ਆ ਲਓ ਇੰਨਾ ਕੁ ਬਟਰ ਲੈ ਲਿਆ, ਇਹਨੂੰ ਪਹਿਲਾਂ ਆਪਾਂ ਮੈਲਟ ਕਰ ਲੈਣਾ, ਮਿਲਟ ਦੇ ਇੰਥਸੈਂਸ ਵਿੱਚ ਰੱਖ ਲੈਣਾ। ਅਤੇ ਜਦੋਂ ਬਟਰ ਸਕੋਚ ਸੌਸ ਪੂਰੀ ਤਰ੍ਹਾਂ ਬਣ ਗਈ ਹੈ, ਅਤੇ ਮੇਰਾ ਉਹ ਕਿੱਥੇ ਰੱਖੀ ਹੈ, ਬਰਾਊਨ ਸ਼ੂਗਰ ਮੈਂ ਕਿੱਥੇ ਰੱਖਤੀ, ਹਾਂ ਓਕੇ। ਇਹਦੇ ਵਿੱਚ ਆਪਾਂ ਨੂੰ 3 ਚੀਜ਼ਾਂ ਚਾਹੀਦੀਆਂ ਨੇ, ਕਰੀਮ, ਬਰਾਊਨ ਸ਼ੂਗਰ ਅਤੇ ਬਟਰ। ਇਹ ਤੁਹਾਡੀ ਬਣ ਜੂਗੀ ਬਟਰ ਸਕੋਚ ਸੌਸ। ਧਿਆਨ ਰੱਖਿਓ ਜਦੋਂ ਤੁਸੀਂ ਕਰੀਮ ਪਾਓਗੇ ਜਾਂ ਸ਼ੂਗਰ ਪਾਓਗੇ ਥੱਲੇ ਜ਼ਿਆਦਾ ਲੱਗੇ ਨਾ, ਮਤਲਬ ਥੱਲੇ ਬਰਨ ਹੋ ਜਾਵੇ, ਇਹਨੂੰ ਕੈਰਮਲਾਈਜ਼ ਕਰਨਾ ਵਧੀਆ ਤਰੀਕੇ ਨਾਲ, ਕਿ ਜਲੇ ਵਾ ਨਾ ਜਦੋਂ ਇਹ ਉੱਬਲਣ ਲੱਗ ਗਈ ਕਰੀਮ, ਇਹਦਾ ਮਤਲਬ ਤੁਹਾਡੀ ਬਟਰ ਸਕੋਚ ਸੌਸ ਰੈਡੀ ਹੋ ਚੁੱਕੀ ਹੈ, ਠੀਕ ਹੈ ਜੀ। ਤੁਸੀਂ ਜੇ ਇਹਦੇ ਵਿੱਚ ਵਨੀਲਾ ਥੋੜ੍ਹਾ ਜਿਹਾ ਪਾਉਣਾ ਫਲੇਵਰ ਲਈ ਪਾ ਸਕਦੇ ਹੋ, ਮਾੜਾ ਜਿਹਾ ਟੀਕ ਸਪੂਨ। ਅਤੇ ਹੁਣ ਆਪਾਂ ਨੂੰ ਬਟਰ ਸਕੋਚ ਸੌਸ ਬਣਾਉਣ ਦੇ ਲਈ ਮੈਂ ਮੋਸਟਲੀ, ਮੈਨੂੰ ਨਾ ਬਿਸਕ ਅੱਛਾ ਲੱਗਦਾ। ਆਹ ਦੇਖ ਲਓ ਮਾੜਾ ਜਿਹਾ ਹਜੇ ਤੁਹਾਡਾ ਬਟਰ, ਅਸਲ 'ਚ ਮੈਨੂੰ ਕੀ ਪਸੰਦ ਆ ਵੀ ਮੈਂ ਮਾਈਕਰੋ 'ਚ ਪਹਿਲਾਂ ਬਟਰ ਨੂੰ ਮੈਲਟ ਕਰ ਲਵਾਂ ਫਿਰ ਇਹਦੇ ਵਿੱਚ ਪਾ ਦੇਵਾਂ, ਕਿਉਂਕਿ ਇਹਦੇ ਵਿੱਚ ਨਾ ਖੱਜਲ ਖੁਆਰੀ ਜੀ ਮਤਲਬ ਬੜਾ ਟਾਈਮ ਲੱਗਦਾ ਵਾ। ਹੁਣ ਇਹ ਬਟਰ ਆਪਣਾ ਨਟੀ ਜਿਹਾ ਫਲੇਵਰ ਆ ਜੂਗਾ, ਨਟੀ ਜਿਹਾ ਫਲੇਵਰ ਨਹੀਂ ਨਟੀ ਜਿਹਾ ਫਲੇਵਰ, ਜੇ ਬਟਰ ਨੂੰ ਥੋੜ੍ਹਾ ਜਿਹਾ ਕੁੱਕ ਕਰਦੇ ਹਾਂ ਤਾਂ ਥੋੜ੍ਹਾ ਨਟੀ ਫਲੇਵਰ ਆਉਂਦਾ, ਮੇਕ ਸ਼ੋਰ ਜਲ ਨਾ ਜਾਵੇ ਕਿਤੇ, ਤੁਸੀਂ ਜ਼ਿਆਦਾ ਨੱਟਾ ਫਲੇਵਰ ਕਰ ਲਓ। ਸੋ ਆਪਣਾ ਸਟਿੱਕੀ ਡੇਟ ਪੁਡਿੰਗ ਅਵਨ 'ਚ 15 ਮਿੰਟ ਬਾਅਦ ਆਪਾਂ ਰੋਟੇਸ਼ਨ ਕਰਾਂਗੇ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆਲਮੋਸਟ 30 ਤੋਂ 40 ਮਿੰਟ ਤੱਕ ਇਹ ਰੈਡੀ ਹੋ ਜਾਊਗੀ। ਜਦੋਂ ਤੁਹਾਨੂੰ ਰੈਡੀ ਹੋ ਗਈ ਮੈਂ ਤੁਹਾਨੂੰ ਇਹਦਾ ਫਾਈਨਲ ਉਹ ਦਿਖਾਊਂਗਾ, ਮੁੱਖੜਾ ਮੁੱਖੜਾ ਐਂਡ ਰਿਜ਼ਲਟ। ਅਤੇ ਹਜੇ ਚਲੋ ਜਦ ਤੱਕ ਕੈਮਰੇ ਨੂੰ ਬੰਦ ਕਰ ਦਿਓ, ਸਾਹ ਲੈ ਲੈਂਦਾ ਕੈਮਰੇ। ਹਾਂਜੀ ਲਓ ਜੀ, ਸਟਿੱਕੀ ਡੇਟ ਪੁਡਿੰਗ ਪਰਫੈਕਟ ਰੈਡੀ, ਨਾਈਸ ਐਂਡ ਹੌਟ ਆਏਗੀ ਜੀ ਆਪਣੀ ਕੈਰਮਲ ਸੌਸ, ਜਿਹਨੂੰ ਆਪਾਂ ਬਟਰ ਸਕੌਚ ਸੌਸ ਕਹਿੰਦੇ ਹਾਂ। ਜਦੋਂ ਸਰਵ ਕਰਨਾ ਪੀਸਿਸ ਕੱਟ ਕੇ ਇਹਨੂੰ ਪੂਰੀ ਤਰ੍ਹਾਂ ਅਬਾ ਮਤਲਬ ਗਰਮ ਕਰਕੇ ਇਹਦੇ ਉੱਪਰ ਪਾ ਦਿਓ। ਹਬੀਬੀ ਬਿਊਟੀਫੁਲ ਸਟਿੱਕੀ ਡੇਟ ਪੁਡਿੰਗ ਘਰੇ ਬਣਾ ਕੇ ਦੇਖੋ।